माई पंजाब लाइव चैनल देख रहे सारे दर्शकों का स्वागत करते हैं। अज अमृतसर लाहौरी गेट विखे आम आदमी पार्टी दे डॉक्टर विंग दे प्रधान डॉक्टर अजय गुप्ता वालों वध बिजली रेटा दे खिलाफ बिजली दे बिल साड़ के पंजाब सरकार दे खिलाफ रोष प्रदर्शन किया गया। मैं डॉक्टर अजय गुप्ता पंजाब सकत्तर आम आदमी पार्टी डॉक्टर विंग अज सब तो पहला तो मैं पूरे देशवासियों नूं डॉक्टर साहब डॉक्टर बी आर अंबेडकर जी जिन्होंने साडे देश दे संविधान की रचना की सी इस देश की रचना की सी और उन्हां दे इस जन्मदिन के उपर मैं पूरे देशवासियों नूं लख लख बधाई देना और इस दे नाल नाल ही ये दसना चाहना कि आम आदमी पार्टी ने पूरे पंजाब दे अंदर 16,000 पिंडां च और 22 डिस्ट्रिक्ट दे विच जिहड़ी है ये बिजली अंदोलन की मुहिम चलाई है उस मुहिम के तहत अज पूरी सेंट्रल हल्के की टीम जिदे विच साडे बड़े ही सत्कारयोग ब्लॉक इंचार्ज साडे सर्कल इंचार्ज साडे सारे पुराने वॉलंटियर साथी असी सारे जिहड़े इत्थे अज इकट्ठे हो के असी जिहड़ा है वह बिजली के अंदोलन के विच असी बिजली के बिल जिहड़े है वह साड़े ने और ताडे माध्यम दे राही मैं यह कहना चाहना कि जदों इत्थे बिजली पैदा हुंदी है तो 10 रुपए यूनिट क्यों बेचिया जांदा है जबकि दिल्ली दे विच अरविंद केजरीवाल जी बाहरों बिजली खरीद के 3 या 4 रुपए का यूनिट बेच रहे हैं। ये इत्थे दसना चाहना कि यह बड़ा वड्डा घोटाला 2007 तो यह घोटाला चल रहा पहले बादलों ने 10 साल लुटिया बिजली दे राही ते हुण जिहड़ी है कैप्टन सरकार पिछले 4 सालों तो जिहड़ी है आम जनता नूं लुट रही है और जनता इसलिए त्राही त्राही कर रही है। आम आदमी पार्टी जिहड़ी है जदों ही सत्ता चाहेगी असी जिहड़ी है बिजली 200 यूनिट माफ करांगे लोगों नूं और उस दे नाल नाल उहदे बाद जिहड़ा सस्ती तो सस्ती बिल बिल जिहड़े है वो लोगों नूं मुहैया कराए जाणगे। देखो जी ये हल्ले बहुत जल्दी है कहना कि चोन दे बारे पहले तो असी जिहड़े लोग इस वेले बिल्कुल तैयार बैठे ने इन्नू इन्हां लोटुआं सरकारां नूं इन्हां लोटुआं जिहड़े लीडर ने उन्हां नूं भजाउण लई इस वेले पंजाब की जनता तैयार बैठी है और बाकी असी फील्ड दे विच जा रहे हैं लोगों दीआं मुश्किलां सुन रहे हैं और जदों ही मुश्किलों के सुनने लोगों दीआं और मुद्दे ही मुद्दे पंजाब दे विच नज़र आते हैं जिथों तक चोन का तलक है जो पार्टी हाईकमान का हुक्म होएगा उदू असी अगे असी नतमस्तक हाँ। बिल्कुल असी तुहानूं दस रहे हाँ कि असी शहर शहर के गली गली के पिंडा 16,000 पिंडा के साड़ियाँ टीमां आम आदमी पार्टी दीआं तैयार हो चुकी हैं असी जिथों तक हो सकेगा माइक दे राही हर चौंक दे विच हर गली दे विच ढोलां राही नगाड़ियां राही ये सुत्ती हुई सरकार नूं जगाउण की कोशिश करांगे ते मैनूं लगता है कि जरूर इन्हां दे कन्नां तक ये आवाज़ पहुँचेगी। उन्हां ने अस्तीफा दिता ते जिन्नी जल्दी हो सकता आम आदमी पार्टी जिहड़ी कि बड़ी ईमानदारी दे नाल दिल्ली दे विच काम कर रही है इस ईमानदारी ईमानदार पार्टी दे नाल जुड़न ताकि समाज दे विच जिहड़ा गंदगी साफ हो सके और लॉ एंड ऑर्डर जिहड़ा वो मेनटेन हो सके। लेकिन उन्हां दे रिपोर्टर दे सिरो दर्द कर दिता गया वो यही ना ये जिहड़े बादल और कैप्टन ने ये आपस संबंधी ने जदों कैप्टन 2007
2017 ਦੇ ਵਿੱਚ ਸਦਾ ਚਾਹੇ ਸੀ ਕੈਪਟਨ ਨੇ ਕਿਹਾ ਸੀ ਕਿ ਮੈਂ ਬਾਦਲਾਂ ਨੂੰ ਅੰਦਰ ਕਰੂੰਗਾ ਪਰ ਇਹਨਾਂ ਨੇ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਅੰਦਰੋਂ ਇੱਕੋ ਹੀ ਨੇ ਇੱਕੋ ਹੀ ਥੱਲੇ ਦੇ ਚੱਠੇ ਵੱਟੇ ਨੇ ਸੋ ਇਸ ਕਰਕੇ ਇਹਦੇ 'ਤੇ ਕੋਈ ਹੈਰਾਨਗੀ ਵਾਲੀ ਗੱਲ ਨਹੀਂ ਇਹਨਾਂ ਨੇ ਦਰਕਿਨਾਰ ਕਰ ਦਿੱਤਾ ਕੋਈ ਗੱਲ ਨਹੀਂ ਇਹਦੇ ਲਈ ਬਾਈਬਲ ਗੋਲੀਕਾਂਡ ਜਿਹੜੀ ਹੈ ਇਹਦੇ ਲਈ ਜਿੰਨੀ ਵੀ ਜੰਗ ਲੜਨੀ ਪਏਗੀ ਆਮ ਆਦਮੀ ਪਾਰਟੀ ਉਹਦੇ ਵਾਸਤੇ ਲੜੇਗੀ ਅਤੇ ਉਹ ਦੋ ਨੌਜਵਾਨ ਸਿੱਖ ਜਿਹੜੇ ਉੱਥੇ ਸ਼ਹੀਦ ਹੋਏ ਸੀ ਉਹਨਾਂ ਨੂੰ ਜਿਹੜਾ ਇਨਸਾਫ ਦਵਾਏਗੀ। ਮੇਰਾ ਨਾਮ ਵੇਦਰਾਜ ਬਬਲੂ, ਅਸੀਂ ਆਮ ਆਦਮੀ ਪਾਰਟੀ ਤੋਂ। ਅੱਜ ਜਿਹੜਾ ਪਿੱਟ ਸਿਆਪਾ ਕੈਪਟਨ ਸਾਹਿਬ ਦਾ ਕੀਤਾ, ਬਿਜਲੀ ਮੰਤਰੀ ਕੀਤਾ ਵੈ, ਲਗਾਤਾਰ ਬਿਜਲੀ ਦੇ ਰੇਟ ਵੱਧ ਰਹੇ ਆ, ਗਰਮੀਆਂ ਦਾ ਟਾਈਮ ਆ ਗਿਆ ਵੈ, ਹੁਣ ਇਹ ਨਹੀਂ ਸਮਝ ਲੱਗੀ ਆਪਾਂ ਸਕੂਲਾਂ 'ਚ ਫੀਸਾਂ ਦਈਏ, ਐਡਮਿਸ਼ਨ ਫੀਸਾਂ ਦਈਏ ਕਿ ਬੱਚਿਆਂ ਨੂੰ ਪੜ੍ਹਾਈਏ ਕਿ ਬਿਜਲੀ ਬਿੱਲ ਤਾਰੀਏ। ਇਹ ਜਿਹੜੀ ਚੀਜ਼ ਤੁਹਾਨੂੰ ਆਪਾਂ ਫੜੀਆਂ, ਇਹ ਕੈਪਟਨ ਦੀਆਂ ਅਸਥੀਆਂ ਹੈਗੀਆਂ ਜੇ, ਬਿਜਲੀ ਮੰਤਰੀ ਅਸਥੀਆਂ ਹੈਗੀਆਂ ਜੇ, ਲੋਕ ਹਰਿਦੁਆਰ ਗੋਇੰਦਵਾਲ ਸਾਹਿਬ ਜਾਂਦੇ ਪ੍ਰਵਾਹ ਕਰਨ, ਆਪਾਂ ਇਹਨਾਂ ਨੂੰ ਗੰਦੇ ਨਾਲ 'ਚ ਪ੍ਰਵਾਹ ਕਰ ਦੇਣੀ ਆ ਮੈਂ ਕਿ ਜਿੰਨੀ ਮਾੜੀ ਰਾਜਨੀਤੀ ਕੈਪਟਨ ਸਰਕਾਰ ਦੀ ਰਹੀ ਹੈ, ਮਤਲਬ ਲੋਕ ਮਾਰੂ ਨੀਤੀਆਂ ਰਹੀਆਂ ਮੈਂ। ਇਸ ਟਾਈਮ ਘਰ 'ਚ ਰਹਿਣਾ ਹੀ ਮੁਸ਼ਕਲ ਹੋ ਗਿਆ, ਰਸੋਈ ਤੋਂ ਲੈ ਕੇ ਤੁਸੀਂ ਕੋਈ ਚੀਜ਼ ਵੇਖ ਲਓ, ਪਹਿਲਾਂ ਤੁਸੀਂ ਵੇਖਿਆ ਸਿਲੰਡਰ 350 ਦਾ ਸੀ, ਹੁਣ ਹੋ ਗਿਆ 1000 ਰੁਪਈਏ ਦਾ, ਸਬਸਿਡੀ 250 ਰੁਪਈਆ, ਹੁਣ ਰਹਿ ਗਈ 5-5 ਰੁਪਈਏ। ਠੱਗਾ ਚੋਰਾਂ ਦੀ ਸਰਕਾਰ ਬਣ ਚੁੱਕੀ ਹੋਈ ਹੈ, ਲੋਕਾਂ ਦਾ ਜੀਣਾ ਮਤਲਬ ਦੁਸ਼ਵਾਰ ਕੀਤਾ ਇਹਨਾਂ ਨੇ। ਮੇਰਾ ਨਾਮ ਹਰਿੰਦਰ ਸਿੰਘ, ਨੈਸ਼ਨਲ ਕੌਂਸਲ ਮੈਂਬਰ ਆਮ ਆਦਮੀ ਪਾਰਟੀ। ਅੱਜ ਇੱਥੇ ਇਕੱਠੇ ਹੋਣ ਦਾ ਕੀ ਕਾਰਨ? ਇਕੱਠੇ ਹੋਣ ਦਾ ਕਾਰਨ ਹੈ ਜਿਹੜੇ ਅੱਜ ਸਾਰਿਆਂ ਨੇ ਮਿਲ ਕੇ ਲਾਹੌਰੀ ਗੇਟ ਦੇ ਬਾਹਰ ਡਾਕਟਰ ਜੀ ਦੀ ਅਗਵਾਈ ਹੇਠ ਬਿੱਲ ਸਾੜੇ ਨੇ ਬਿਜਲੀ ਦੇ, ਇਹ ਕਿਉਂ ਸਾੜੇ ਜਾ ਰਹੇ ਨੇ, ਉਹਦਾ ਰੀਜ਼ਨ ਇੱਕ ਹੀ ਹੈ ਵੀ ਪੂਰੇ ਹਿੰਦੁਸਤਾਨ 'ਚ ਸਭ ਤੋਂ ਮਹਿੰਗੀ ਬਿਜਲੀ ਪੰਜਾਬ 'ਚ ਹੈ। ਜਿਹੜਾ ਸੂਬਾ ਬਿਜਲੀ ਪ੍ਰੋਡਿਊਸ ਕਰਦਾ, ਜਿੱਥੇ ਇੰਨੇ ਇੰਨੇ ਥਰਮਲ ਪਲਾਂਟ ਨੇ, ਤਾਂ ਇੰਨੇ ਇੰਨੇ ਥਰਮਲ ਪਲਾਂਟ ਨੇ ਸੂਬਾ ਬਿਜਲੀ ਪ੍ਰੋਡਿਊਸ ਕਰਦਾ, ਉਸ ਦੇ ਬਾਵਜੂਦ ਇੱਥੇ ਇੰਨੀ ਬਿਜਲੀ ਮਹਿੰਗੀ ਆ। ਇਸੇ ਤਰ੍ਹਾਂ ਸੇਂਦਰ ਦਾ ਆਪਾਂ ਕੇਜਰੀਵਾਲ ਸਾਹਿਬ ਨੂੰ ਦੇਖ ਲਈਏ ਦਿੱਲੀ ਦੇ ਵਿੱਚ, ਜਿਹਦਾ ਉਹਨਾਂ ਨੇ 2014 ਦੇ ਵਿੱਚ ਇਲੈਕਸ਼ਨ ਵਾਪਸ ਆਏ, 2015 ਦੇ ਵਿੱਚ ਆਏ ਅਤੇ ਉਹਨਾਂ ਨੇ ਬਿਜਲੀ ਦਾ ਵਾਅਦਾ ਕੀਤਾ ਸੀਗਾ ਵੀ ਅਸੀਂ ਬਿਜਲੀ ਜਿਹੜੀ ਹੈ ਉਹ ਮਾਫ ਕਰਾਂਗੇ 200 ਯੂਨਿਟ ਤੱਕ ਸਾਰਿਆਂ ਨੂੰ, ਸਾਰੇ ਪਰਿਵਾਰਾਂ ਨੂੰ, ਨਾ ਊਚ ਨੂੰ ਨਾ ਨੀਚ ਨੂੰ, ਸਾਰਿਆਂ ਨੂੰ ਉਹਨਾਂ ਨੇ ਬਿਜਲੀ ਜਿਹੜੀ ਆ ਮਾਫ ਕੀਤੀ ਔਰ 6ਵੇਂ ਦਿਨ ਮਾਫ ਕੀਤੀ, ਜਦਕਿ ਹਾਈ ਫੀਵਰ ਦੇ ਵਿੱਚ ਸੀ ਅਰਵਿੰਦ ਕੇਜਰੀਵਾਲ। 2015 'ਚ ਉਹਨਾਂ ਨੇ ਹਾਈ ਫੀਵਰ ਦੇ ਵਿੱਚ ਉਹ ਬਿਜਲੀ ਜਿਹੜੀ ਹੈ ਮਾਫ ਕੀਤੀ, ਜਿਹੜਾ ਵਾਅਦਾ ਸੀ ਉਹ ਨਿਭਾਇਆ। ਅਸੀਂ ਵੀ ਕੈਪਟਨ ਸਾਹਿਬ ਅੱਗੇ ਇਹੀ ਰਿਕੁਐਸਟ ਕਰਦੇ ਹਾਂ, ਇੰਨੀ ਮਾਰ ਨਾ ਮਾਰੋ ਵੀ ਲੋਕ ਰੋਡ ਦੇ ਉੱਤੇ ਆ ਜਾਣ, ਰੋਡ ਦੇ ਉੱਤੇ ਆ ਚੁੱਕੇ ਨੇ, ਟਾਈਮ ਬੜਾ ਥੋੜ੍ਹਾ ਇਲੈਕਸ਼ਨਾਂ ਦੇ ਵਿੱਚ। ਮੈਂ ਬਹੁਤ ਟਾਈਮ ਤੋਂ ਇਹ ਕਹਿੰਦਾ ਆ ਰਿਹਾ ਬਾਈ, ਆਉਣ ਵਾਲੇ ਟਾਈਮ 'ਚ ਜਿਹੜੀਆਂ ਰਵਾਤੀ ਪਾਰਟੀਆਂ ਇਹ ਵੋਟ ਮੰਗਣ ਜਾਣਗੀਆਂ, ਲੋਕਾਂ ਨੇ ਘਰਾਂ 'ਚ ਛਿੱਤਰ ਲਾ ਲੈਣੇ, ਟਾਈਮ ਆ ਚੁੱਕਾ, ਲੋਕਾਂ ਨੇ ਹੁਣ ਛਿੱਤਰ ਲਾ ਲੈਣੇ ਘਰਾਂ ਦੇ ਵਿੱਚੋਂ। ਜਿਸ ਹਿਸਾਬ ਸਿਰ ਮਹਿੰਗਾਈ ਵਧੀ ਹੈ, ਲੋਕਾਂ ਕੋਲ ਖਾਣ ਲਈ ਨਹੀਂ ਹੈ, ਬਿਜਨਸ ਨਹੀਂ ਹੈ। ਅੰਮ੍ਰਿਤਸਰ ਦੀ ਆਪਾਂ ਗੱਲ ਕਰ ਲਈਏ, ਵਪਾਰ ਇੱਥੇ ਸੀ, ਵੂਲ ਦਾ ਵਪਾਰ ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਚੁੱਕਾ ਹੋਇਆ ਅੰਮ੍ਰਿਤਸਰ ਦੇ ਵਿੱਚ, ਤਾਂ ਹੀ ਲੋਕ ਜਿਹੜੇ ਹੈ ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਰੋਡ ਦੇ ਉੱਤੇ ਆ ਗਏ ਨੇ, ਬਿਜਲੀ ਦੇ ਬਿੱਲ ਸਾੜ ਰਹੇ ਨੇ। ਮੇਰਾ ਨਾਮ ਦੀਪਿਕਾ ਕੋਹਲੀ, ਮੈਂ ਆਮ ਆਦਮੀ ਪਾਰਟੀ ਤੋਂ ਬਲੋਕ ਇੰਚਾਰਜ ਹਾਂ ਸੈਂਟਰ ਹਲਕੇ ਤੋਂ। ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਆਇਆ, ਜਿਸ ਤਰ੍ਹਾਂ ਆਮ ਜਨਤਾ ਨੂੰ ਵੱਧ ਬਿੱਲੇ ਲੱਗ ਲੱਗ ਕੇ ਆਏ ਹੋਏ ਹੈ। ਮੈਨੂੰ ਇੱਦਾਂ ਲੱਗਦਾ ਕਿ ਜਿਹੜੇ ਕੈਪਟਨ ਸਰਕਾਰ ਦੇ ਜਾਂ ਜਿਹੜੇ ਕੈਪਟਨ ਦੇ ਜਿਹੜੇ ਫਾਰਮ ਹਾਊਸ ਹੈ ਜਾਂ ਜਿਹੜੇ ਉਹਦੇ ਆਲੀਸ਼ਾਨ ਮਹਿਲ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੀ ਬਿਜਲੀ ਦੀ ਵਰਤੋਂ ਹੁੰਦੀ ਹੈ ਨਾ, ਮੈਨੂੰ ਲੱਗਦਾ ਕਿ ਆਮ ਜਨਤਾ ਨੂੰ ਨਾ ਉਹਦੇ ਬਿੱਲ ਤਾਰਨ ਦੀ ਜ਼ਿੰਮੇਵਾਰੀ ਆਮ ਜਨਤਾ ਦੀ ਹੈਗੀ ਹੈ। ਤਾਂ ਹੀ ਕਿਉਂਕਿ ਦੇਖੋ ਜੈਨੂਅਨ ਜੀ ਗੱਲ ਹੈਗੀ ਹੈ ਕਿ ਗਰਮੀ ਦੇ ਵਿੱਚ ਗਰੀਬ ਦੇ ਘਰ ਵਿੱਚ ਕੀ ਚੱਲਦਾ, ਇੱਕ ਪੱਖਾ ਚੱਲਦਾ ਜਾਂ ਵੱਧ ਤੋਂ ਵੱਧ ਇੱਕ ਫਰਿੱਜ ਚੱਲਦਾ ਹੋਏਗਾ ਜਾਂ 2-4 ਬਲਬ ਹੈਗੇ ਨੇ, ਬਟ ਫਿਰ ਵੀ 1.25 ਲੱਖ ਦੇ ਬਿੱਲ ਜਿਹੜੇ ਹੁਣੇ ਅਸੀਂ ਫੂਕ ਕੇ ਹਟੇ ਹਾਂ, ਉਹ ਕਿਸ ਤਰ੍ਹਾਂ ਆ ਜਾਂਦੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ। ਮੈਨੂੰ ਲੱਗਦਾ ਕਿ ਸਾਡਾ ਗਣਿਤ ਜਿਹੜਾ ਹੈਗਾ ਵਾ ਉਹ ਫੇਲ ਹੈਗਾ ਵਾ, ਅਤੇ ਕੈਪਟਨ ਸਰਕਾਰ ਦਾ ਗਣਿਤ ਜਿਹੜਾ ਉਹ ਜ਼ਿਆਦਾ ਫਾਸਟ ਹੈਗਾ, ਜਿਹੜਾ ਕਿ ਉਹ ਇੰਨੇ ਬਿੱਲ ਜਿਹੜੇ ਆ ਉਹ ਲਗਾ ਕੇ ਆਮ ਜਨਤਾ ਨੂੰ ਭੇਜ ਦਿੰਦੇ ਨੇ। ਅੱਜ ਦਾ ਜਿਹੜਾ ਪ੍ਰੋਟੈਸਟ ਸੀ ਸਾਡਾ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਸੀ, ਔਰ ਜਿਹੜੇ ਵੱਧ ਬਿੱਲ ਆਏ ਹੋਏ ਹਾਂ ਜਨਤਾ ਨੂੰ, ਅਸੀਂ ਉਹਦੀਆਂ ਕਾਪੀਆਂ ਸਾੜ ਕੇ ਕੈਪਟਨ ਸਰਕਾਰ ਦਾ ਜਿਹੜਾ ਬਹਿਸ਼ਕਾਰ ਕੀਤਾ।